वाहेगुरु जी का खालसा, श्री वाहेगुरु जी की फतेह। परम सन्मान योग साध संगत जी, सो आओ, सब तो पहला आप जी दे चरणा दे विच बेनती है कि धन गुरु रामदास जी चैनल नू सबसक्राइब कर लवो, नाल ही वैल आइकन भाव घंटे नू दबा लवो, जिस नाल साड़ी हर नवी वीडियो सब तो पहला तुहाडे तक पहुंच जावेगी। लाइक कमेंट करके अपना प्यार ते आशीर्वाद जरूर दियो। वीडियो नू शेयर करना ना भुलना, तां जो होर संगतां दा भी भला हो सके। एक गुरु दा सिख गुरु दे लंगर च रोज अमीर ते गरीब लोकां नू ओह एक दिन लोकां नू लंगर छकाउंदे होणे सोचण लग्गिया, मैं किन्ने संगतां नू रोज लंगर छकाउंदा हाँ। उदों ही लंगर छक रहे एक व्यक्ति ने उन्हां नू कहा कि भाई साहब थोड़ी जिही दाल मिलेगी। भाई जी ने बड़े ही घमंड दे नाल कहा, क्यों नहीं मिलेगी, भाई जी दे राज दे विच पेट भर के खाओ, मेरा पूरा भंडार भरिया होया है, जिन्ना चाहे खाओ, राज करोगे मेरे राज च राज। लंगर एवें ही चलदा रहा ते भाई जी दे विच घमंड भी उन्ना ही भरदा रहा। खाओ खाओ भाई जी दे राज दे विच खाओ, भाई जी दे राज दे विच किसे दा भी पेट खाली नहीं रह सकदा। एक दिन ओह सोच रहा सी, उस दे सुपने च गुरु जी आए ते बोले, अज एक जरूरी काम है, चलो मेरे नाल। गुरु जी उन्हां नू एक बहुत उच्चे पहाड़ ते लै गए। ओह इन्ना उच्चा पहाड़ सी कि उत्थे सां लैण च भी मुश्किल हो रही सी। चारों पासे बर्फ ही बर्फ, ठंड दे नाल भाई जी दी जान निकल रही सी। उसने गुरु जी नू कहा कि गुरु जी ठंड दे नाल जान निकल रही है अते सां लैण विच भी परेशानी हो रही है। गुरु जी ने उन्हां नू कहा, घबराओ ना, तेरे सामने वाली जमीन च टोया पुट्टो। ते भाई जी गुरु जी दे कहण ते टोआ पुट्टण लगे। थोड़ी देर दे विच ही भाई जी ने एक डूंगा टोआ पुट्टिया। टोए दे विच एक बहुत वड्डा पत्थर सी। गुरु जी ने भाई सिंह नू कहा, हुण इस पत्थर नू बाहर कढ़ो। भाई जी ने पूरी जान लगा के ओह पत्थर बाहर कढ़िया। गुरु जी ने कहा, हुण ध्यान नाल देखो इत्थे की है। जदों भाई जी ने ध्यान नाल देखिया तां हैरान हो गए कि एक डूंगे टोए दे विच छोटी छोटी कीड़ियां प्रशादा खा रहियां सी। गुरु जी ने उन्हां नू पुछिया कि इन्हां नू भी तुसी लंगर छकांदे हो। इन्ने च ही भाई साहब दी नींद खुल गई ते उन्हां नू एहसास होया कि गुरु जी उन्हां नू इह समझा के गए ने कि सानू सारयां नू लंगर एक ही शक्ति दिंदी है ते ओह है वाहेगुरु सच्चे पातशाह जी। श्री गुरु नानक देव जी ने अपने जीवन काल दे विच देश अते विदेशां दे विच यात्रा कीती ते इंसानियत दा प्रचार कीता। एक दिन श्री गुरु नानक देव जी बंगाल चों भारत आ रहे सी। उत्थों दी आंदे होए एक पिंड दे विच पहुंचे। गुरु जी दे नाल उहनां दे प्यारे भगत भाई बाला जी ते मरदाना जी सन। भाई मरदाने जी ने गुरु जी नू कहा, गुरु जी बहुत थक चुके हाँ ते भुख भी लग रही है, अज सानू इसे पिंड दे विच आराम कर लैणा चाहीदा है। नेड़े एक पिंड दा व्यक्ति खड़ा सी। गुरु जी ने उन्हां नू कहा, असी यात्रा कर रहे हाँ ते बहुत थक चुके हाँ, अज दी रात तुसी भोजन अते
ਸਾਡੇ ਰਹਿਣ ਦਾ ਪ੍ਰਬੰਧ ਕਰ ਸਕਦੇ ਹੋ। ਗੁਰੂ ਜੀ ਨੂੰ ਉਸ ਵਿਅਕਤੀ ਨੇ ਕਿਹਾ ਕਿ ਕਿਵੇਂ ਦੀਆਂ ਗੱਲਾਂ ਕਰਦੇ ਹੋ, ਨਾ ਤਾਂ ਕੋਈ ਸਾਡੀ ਜਾਨ ਹੈ ਤੇ ਨਾ ਕੋਈ ਪਹਿਚਾਣ, ਤੇ ਮੈਂ ਤੁਹਾਡੇ ਲਈ ਭੋਜਨ ਦਾ ਵੀ ਪ੍ਰਬੰਧ ਕਰਾਂ ਅਤੇ ਰਹਿਣ ਦਾ ਵੀ ਪ੍ਰਬੰਧ ਕਰਾਂ, ਜਾਓ ਜਾਓ ਅੱਗੇ ਜਾਓ। ਉਹਨਾਂ ਨੇ ਕਈ ਪਿੰਡ ਵਾਲਿਆਂ ਤੋਂ ਮਦਦ ਮੰਗੀ, ਪਰ ਸਾਰਿਆਂ ਦਾ ਹੀ ਅਜੀਬ ਤਰ੍ਹਾਂ ਦਾ ਵਿਵਹਾਰ ਸੀ। ਉਸ ਦਿਨ ਗੁਰੂ ਜੀ ਤੇ ਉਹਨਾਂ ਦੇ ਭਗਤਾਂ ਨੇ ਸਾਰੀ ਰਾਤ ਪਿੰਡ ਦੇ ਬਾਹਰ ਕੱਟੀ। ਅੰਮ੍ਰਿਤ ਵੇਲੇ ਜਦੋਂ ਤਿੰਨੋਂ ਉੱਠੇ ਤੇ ਗੁਰੂ ਜੀ ਨੇ ਅਰਦਾਸ ਕਰਦੇ ਹੋਏ ਕਿਹਾ, ਪਰਮਾਤਮਾ ਕਰੇ ਇਹ ਲੋਕ ਇਸੇ ਪਿੰਡ ਦੇ ਵਿੱਚ ਆਰਾਮ ਦੇ ਨਾਲ ਰਹਿਣ। ਭਾਈ ਮਰਦਾਨਾ ਜੀ ਨੂੰ ਇਹ ਗੱਲ ਬਹੁਤ ਬੁਰੀ ਲੱਗੀ ਤੇ ਉਸਨੇ ਮਨ ਦੇ ਵਿੱਚ ਹੀ ਸੋਚਿਆ, ਕਿੰਨੇ ਗੰਦੇ ਲੋਕ ਨੇ ਇੱਥੇ ਦੇ, ਇਹਨਾਂ ਦੀ ਵਜ੍ਹਾ ਦੇ ਨਾਲ ਸਾਨੂੰ ਸਾਰੀ ਰਾਤ ਭੁੱਖੇ ਤੇ ਪਿਆਸੀ ਕੱਟਣੀ ਪਈ। ਪਤਾ ਨਹੀਂ ਗੁਰੂ ਜੀ ਕਿਉਂ ਇਹਨਾਂ ਲੋਕਾਂ ਲਈ ਇੱਦਾਂ ਅਰਦਾਸ ਕਰ ਰਹੇ ਨੇ। ਉਸ ਤੋਂ ਬਾਅਦ ਬਾਲਾ ਤੇ ਮਰਦਾਨਾ ਗੁਰੂ ਜੀ ਦੇ ਨਾਲ ਦੂਜੇ ਪਿੰਡ ਦੇ ਵਿੱਚ ਪਹੁੰਚੇ। ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਪਿੰਡ ਦੇ ਵਿੱਚ ਇੱਕ ਵਿਦਵਾਨ ਵਿਅਕਤੀ ਆਏ ਨੇ, ਪਿੰਡ ਵਾਲਿਆਂ ਨੇ ਉਹਨਾਂ ਦਾ ਦਿਲ ਤੋਂ ਸਵਾਗਤ ਕੀਤਾ ਅਤੇ ਉਹਨਾਂ ਨੂੰ ਰਹਿਣ ਦੇ ਲਈ ਜਗ੍ਹਾ ਦਿੱਤੀ ਤੇ ਵਧੀਆ ਭੋਜਨ ਛਕਾਇਆ। ਅੰਮ੍ਰਿਤ ਵੇਲਾ ਜਦੋਂ ਫਿਰ ਤਿੰਨੋਂ ਉੱਠੇ ਤਾਂ ਅਰਦਾਸ ਕਰਦੇ ਹੋਏ ਗੁਰੂ ਜੀ ਨੇ ਕਿਹਾ ਕਿ ਪਰਮਾਤਮਾ ਕਰੇ ਇਹ ਲੋਕ ਇਸ ਪਿੰਡ ਨੂੰ ਛੱਡ ਕੇ ਅਲੱਗ ਅਲੱਗ ਪਿੰਡਾਂ ਦੇ ਵਿੱਚ ਚਲੇ ਜਾਣ। ਭਾਈ ਮਰਦਾਨਾ ਜੀ ਇਹ ਸੁਣ ਕੇ ਹੈਰਾਨ ਤੇ ਦੁਖੀ ਹੋਏ ਤੇ ਗੁਰੂ ਜੀ ਨੂੰ ਪੁੱਛਿਆ, ਗੁਰੂ ਜੀ ਇਹ ਗੱਲ ਮੈਨੂੰ ਬਿਲਕੁਲ ਵੀ ਸਮਝ ਨਹੀਂ ਆਈ। ਜੋ ਬੁਰੇ ਲੋਕ ਸੀ ਉਹਨਾਂ ਦੇ ਲਈ ਤਾਂ ਤੋਹਫ਼ੇ ਅਰਦਾਸਾਂ ਕੀਤੀਆਂ ਉਸ ਪਿੰਡ ਵਿੱਚ ਹੀ ਰਹਿਣ, ਤੇ ਜੋ ਲੋਕ ਚੰਗੇ ਨੇ ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਇਸ ਪਿੰਡ ਤੋਂ ਅਲੱਗ ਅਲੱਗ ਪਿੰਡਾਂ ਦੇ ਵਿੱਚ ਚਲੇ ਜਾਓ, ਇੱਦਾਂ ਕਿਉਂ ਗੁਰੂ ਜੀ? ਗੁਰੂ ਜੀ ਬੋਲੇ, ਅਗਰ ਬੁਰੇ ਲੋਕ ਦੁਨੀਆਂ ਦੇ ਵਿੱਚ ਫੈਲਣਗੇ ਤੇ ਉਹ ਸਾਰੀ ਜਗ੍ਹਾ ਫਿਰ ਬੁਰਾਈਆਂ ਤੇ ਨਫ਼ਰਤ ਹੀ ਫੈਲਾਉਣਗੇ। ਜੇਕਰ ਚੰਗੇ ਲੋਕ ਦੁਨੀਆਂ ਦੇ ਵਿੱਚ ਫੈਲਣਗੇ ਤੇ ਉਹ ਸਾਰੀ ਜਗ੍ਹਾ ਚੰਗਿਆਈਆਂ ਅਤੇ ਨੇਕੀਆਂ ਹੀ ਫੈਲਾਉਣਗੇ। ਹੁਣ ਤੁਸੀਂ ਹੀ ਦੱਸੋ, ਚੰਗਿਆਈਆਂ ਹੀ ਫੈਲਾਉਣੀਆਂ ਨੇ ਜਾਂ ਬੁਰਾਈਆਂ? ਮਰਦਾਨਾ ਜੀ ਗੁਰੂ ਜੀ ਦੀ ਇਹ ਗੱਲ ਸਮਝ ਗਏ ਤੇ ਉਹ ਫਿਰ ਯਾਤਰਾ ਦੇ ਲਈ ਤਿੰਨੋਂ ਹੀ ਅੱਗੇ ਚਲੇ ਗਏ। ਗੁਰੂ ਨਾਨਕ ਜੀ ਦਾ ਜਨਮ 15 ਅਪ੍ਰੈਲ 1469 ਤਲਵੰਡੀ ਪਾਕਿਸਤਾਨ ਦੇ ਵਿੱਚ ਹੋਇਆ ਸੀ। ਉਹਨਾਂ ਦੇ ਜਨਮ ਸਥਾਨ ਨੂੰ ਹੁਣ ਨਾਨਕ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਬਚਪਨ ਤੋਂ ਹੀ ਉਹਨਾਂ ਦੇ ਚਿਹਰੇ ਦੇ ਉੱਤੇ ਇਲਾਹੀ ਨੂਰ ਸੀ। ਇੱਕ ਦਿਨ ਜਦੋਂ ਉਹਨਾਂ ਦੀਆਂ ਗਾਵਾਂ ਜੰਗਲ ਦੇ ਵਿੱਚ ਘਾਹ ਚਰ ਰਹੀਆਂ ਸਨ ਤਾਂ ਉਹ ਇੱਕ ਦਰਖਤ ਦੇ ਨੀਚੇ ਆਰਾਮ ਕਰਨ ਲੱਗੇ। ਥੋੜ੍ਹੀ ਦੇਰ ਤੋਂ ਬਾਅਦ ਸੂਰਜ ਪੂਰੀ ਤਰ੍ਹਾਂ ਨਿਕਲ ਗਿਆ, ਜਿਸ ਦੇ ਕਾਰਨ ਗੁਰੂ ਜੀ ਦੇ ਚਿਹਰੇ ਤੇ ਤੇਜ਼ ਧੁੱਪ ਪੈਣ ਲੱਗੀ ਤੇ ਇੱਕ ਵਿਅਕਤੀ ਜਿਸਦਾ ਨਾਮ ਰਾਏ ਭੁੱਲਰ ਸੀ ਉੱਥੇ ਦੀ ਲੰਘ ਰਿਹਾ ਸੀ। ਜਦੋਂ ਉਸਨੇ ਦੇਖਿਆ ਕਿ ਇੱਕ ਜ਼ਹਿਰੀਲਾ ਸੱਪ ਸੁੱਤੇ ਹੋਏ ਇੱਕ ਬੱਚੇ ਨੂੰ ਡੰਗ ਮਾਰਨ ਲਈ ਫਨ ਨੂੰ ਚੁੱਕ ਰਿਹਾ ਹੈ, ਉਹ ਘਬਰਾ ਗਿਆ ਤੇ ਉਸ ਨੂੰ ਬਚਾਉਣ ਦੇ ਲਈ ਨਾਲ ਦੀ ਨਾਲ ਹੀ ਉਸ ਵੱਲ ਜਾਣ ਲੱਗਿਆ। ਪਰ ਜਦੋਂ ਹੀ ਉਹ ਉਸਦੇ ਨੇੜੇ ਆਇਆ ਉਹਨੇ ਸੋਚਿਆ ਕਿ ਮੈਂ ਤਾਂ ਸਮਝ ਗਿਆ ਕਿ ਆਪਣਾ ਫਨ ਡੱਸਣ ਦੇ ਲਈ ਨਹੀਂ ਸਗੋਂ ਵਿਦਵਾਨ ਬੱਚੇ ਨੂੰ ਧੁੱਪ ਤੋਂ ਬਚਾਉਣ ਦੇ ਲਈ ਚੁੱਕਿਆ ਹੋਇਆ ਹੈ। ਇਹ ਨਜ਼ਾਰਾ ਦੇਖ ਕੇ ਉਹ ਵਾਹਿਗੁਰੂ ਜੀ ਦਾ ਸਿਮਰਨ ਕਰਨ ਲੱਗਿਆ ਅਤੇ ਉਹਨਾਂ ਦੇ ਭਗਤਾਂ ਦੇ ਵਿੱਚ ਸ਼ਾਮਿਲ ਹੋ ਗਿਆ। ਇੱਕ ਦਿਨ ਗੁਰੂ ਨਾਨਕ ਦੇਵ ਜੀ ਨੇ ਆਪਣੇ ਭਗਤਾਂ ਨੂੰ ਕਿਹਾ ਕਿ ਮੇਰੇ ਨਾਲ ਯਾਤਰਾ ਤੇ ਚੱਲੋਗੇ? ਸਾਰੇ ਭਗਤ ਖੁਸ਼ ਦੇ ਵਿੱਚ ਬੋਲੇ, ਹਾਂ ਜੀ ਗੁਰੂ ਜੀ ਕਿਉਂ ਨਹੀਂ ਚੱਲਾਂਗੇ, ਜ਼ਰੂਰ ਆਵਾਂਗੇ।
ਅਸੀਂ ਤੁਹਾਡੇ ਨਾਲ ਥੋੜ੍ਹੀ ਦੂਰ ਜਾਣ ਤੋਂ ਬਾਅਦ ਬੱਦਲ ਗਰਜਣ ਲੱਗੇ। ਕੁਝ ਭਗਤ ਇਹ ਸੋਚ ਕੇ ਵਾਪਿਸ ਚਲੇ ਗਏ ਕਿ ਭਾਰੀ ਮੀਂਹ ਆਉਣ ਵਾਲਾ ਹੈ। ਬਾਕੀ ਸਾਰੇ ਭਗਤ ਗੁਰੂ ਜੀ ਦੇ ਪਿੱਛੇ ਪਿੱਛੇ ਚੱਲਦੇ ਰਹੇ। ਥੋੜ੍ਹੀ ਅੱਗੇ ਹੋਰ ਜਾ ਕੇ ਸੰਗਤ ਨੇ ਦੇਖਿਆ ਕਿ ਰਾਸਤੇ ਦੇ ਵਿੱਚ ਤਾਂਬੇ ਦੇ ਸਿੱਕੇ ਪਏ ਨੇ। ਉਹਨਾਂ ਨੇ ਸੋਚਿਆ ਕਿ ਇਹ ਤਾਂ ਗੁਰੂ ਜੀ ਦਾ ਪ੍ਰਸ਼ਾਦ ਹੈ, ਚੁੱਕੋ ਤੇ ਚਲੋ ਆਪਣੇ ਘਰ ਵੱਲ। ਕੁਝ ਕੁ ਭਗਤ ਤਾਂਬੇ ਦੇ ਸਿੱਕੇ ਲੈ ਕੇ ਵਾਪਿਸ ਚਲੇ ਗਏ, ਬਾਕੀ ਭਗਤ ਗੁਰੂ ਜੀ ਦੇ ਪਿੱਛੇ ਪਿੱਛੇ ਚੱਲਦੇ ਰਹੇ। ਥੋੜ੍ਹੀ ਹੋਰ ਅੱਗੇ ਜਾ ਕੇ ਦੇਖਿਆ ਤਾਂ ਚਾਂਦੀ ਦੇ ਸਿੱਕੇ ਪਏ। ਸੰਗਤ ਨੇ ਸੋਚਿਆ ਕਿ ਵਾਹ ਜੀ ਵਾਹ, ਚਾਂਦੀ ਦੇ ਸਿੱਕੇ, ਉਹ ਵੀ ਵਾਪਿਸ ਲੈ ਕੇ ਆਪਣੇ ਘਰ ਆ ਗਏ। ਕੁਝ ਭਗਤ ਫਿਰ ਗੁਰੂ ਜੀ ਦੇ ਪਿੱਛੇ ਪਿੱਛੇ ਚੱਲਦੇ ਰਹੇ। ਥੋੜ੍ਹੀ ਦੂਰ ਜਾਣ ਤੋਂ ਬਾਅਦ ਸ਼ਾਮ ਹੋਣ ਲੱਗੀ। ਸੁੰਨਸਾਨ ਜਗ੍ਹਾ ਤੇ ਅਜੀਬ ਜਿਹੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸੀ। ਗੁਰੂ ਜੀ ਨੇ ਕਿਹਾ ਕਿ ਰੁਕੋ। ਉੱਥੇ ਹੀ ਇੱਕ ਲਾਸ਼ ਕਫਨ ਦੇ ਨਾਲ ਢਕੀ ਹੋਈ ਸੀ। ਬਹੁਤ ਬੁਰੀ ਸਮੈਲ ਆ ਰਹੀ ਸੀ। ਗੁਰੂ ਜੀ ਨੇ ਕਿਹਾ, ਇਸ ਪ੍ਰਸ਼ਾਦ ਨੂੰ ਖਾ ਲਵੋ। ਇੱਕ ਵਿਅਕਤੀ ਨੱਕ ਬੰਦ ਕਰਕੇ ਪਿੱਛੇ ਹੋ ਗਿਆ, ਪਰ ਦੂਜਾ ਵਿਅਕਤੀ ਅੱਗੇ ਵਧਿਆ ਤੇ ਲਾਸ਼ ਨੂੰ ਧਿਆਨ ਨਾਲ ਦੇਖਣ ਲੱਗਿਆ। ਗੁਰੂ ਜੀ ਨੇ ਕਿਹਾ ਕਿ ਕੀ ਦੇਖ ਰਹੇ ਹੋ? ਉਸ ਵਿਅਕਤੀ ਨੇ ਬੋਲਿਆ ਕਿ ਮੈਂ ਦੇਖ ਰਿਹਾ ਹਾਂ ਕਿ ਪ੍ਰਸ਼ਾਦ ਕਿਸ ਪਾਸੇ ਤੋਂ ਖਾਣਾ ਸ਼ੁਰੂ ਕਰਾਂ। ਪਰ ਜਿਵੇਂ ਹੀ ਉਹਨੇ ਕਫਨ ਚੁੱਕਿਆ, ਲਾਸ਼ ਗੁਰੂ ਜੀ ਦੇ ਪ੍ਰਸ਼ਾਦ ਦੇ ਵਿੱਚ ਬਦਲ ਗਈ। ਬਦਬੂ ਦੀ ਜਗ੍ਹਾ ਪ੍ਰਸ਼ਾਦ ਦੀ ਖੁਸ਼ਬੂ ਆਉਣ ਲੱਗੀ। ਤੇ ਤੁਸੀਂ ਜਾਣਦੇ ਹੋ ਕਿ ਉਹ ਵਿਅਕਤੀ ਕੌਣ ਸੀ? ਉਹ ਭਾਈ ਲਹਿਣਾ ਸਨ, ਜੋ ਅੱਗੇ ਜਾ ਕੇ ਸਿੱਖਾਂ ਦੇ ਗੁਰੂ ਗੁਰੂ ਸ਼੍ਰੀ ਅੰਗਦ ਦੇਵ ਜੀ ਬਣੇ। ਇਸ ਤਰ੍ਹਾਂ ਦੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਨਵੀਂ ਵੀਡੀਓ ਲੈ ਕੇ ਜਲਦ ਹੀ ਆਵਾਂਗੇ। ਉਦੋਂ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।